ਪੁਸ਼ਪਾ ਭਾਈ ਪੁਸ਼ਪਾ ਕਿੱਥੇ ਗਈ ਪੁਸ਼ਪਾ ਇੱਧਰ ਆ ਯਾਰ ਨਹੀਂ ਆ ਰਿਹਾ ਅੱਗੇ ਪਿੱਛੇ ਵੀ ਹੁੰਦੇ ਰਹੋ ਨਾ ਸਾਰੇ ਇੱਕ ਕਾਊਂਟਰ ਤੇ ਭਾਈ ਉਹਨਾਂ ਦੇ ਨਾਲ ਖਲੋਤੇ ਰਹੋ ਲੋਈ ਭਾਈ ਮੈਂ ਫੁੱਲ ਲਗਾ ਨਾ ਹਾਂ ਜੀ ਥੱਲੋਂ ਤੇ ਪਿੱਛੇ ਹੋ ਦਿਖਾਓ ਥੋੜਾ ਜਿਹਾ ਮੇਰੇ ਨਾਲ ਤਾੜੀਆਂ ਮਾਰਿਆ ਜੀ आज जरा पीछे पीछे हो ਹੈਪੀ ਬਰਥਡੇ ਲੋਈ ਬਿਜ਼ਨਸ ਦਾ ਵੜ ਗਿਆ ਚ ਫੜੋ ਹੀ ਭਾਈ ਉਧਰੋਂ ਭਾਈ ਪੱਟੀ ਬਣਾ ਰਿਹਾ ਏ ये आगे जाने के साथ ਅੱਗੇ ਕਿਤੇ तो बारे बारे सारे हम करवाएंगे ਲੋਈ ਭਾਈ बारह के ਚੈੱਕ ਕਰੋ ਜੀ ਕਿਹੜਾ ਯਾਰ ਮਾਰ ਵੇ ਪੁਸ਼ਪਾ ਰਿਜ਼ਲਟ ਤੂੰ ਭੈਣ ਚ ਕਿਹੜਾ ਅੰਬਾਇਰ ਰੱਖਿਆ ਰਿਜ਼ਲਟ ਹੀ ਨਹੀਂ ਕਲੀਅਰ ਆ ਰਿਹਾ नहीं उन्होंने आईफोन रखे आज ਐ ਲੈ ਲੈਣਾ ਚੁੱਕੋ ਤੁਹਾਨੂੰ ਵੀ ਭਾਈ ਇੱਥੇ ਲੱਗਣਾ ਇੱਧਰ ਆਣਾ ਤੂੰ ਇੱਥੇ ਖਲੋਇਆ ਇੱਥੇ ਆ ਗਏ ਇੱਥੋਂ ਤੈਨੂੰ ਸੇਫਟੀ ਹੋਏਗੀ ਵਿੱਚ ਭਾਈ ਆ ਰਹੀ ਸਾਡੀ ਵੀ हाँ ਧਿਆਨ ਉਧਰ ਰੱਖ ਕੋਈ ਸ਼ੈਣਾ ਚੁੱਕ ਨਹੀਂ ਹੋਣਾ ਚਲੋ ਜੀ ਭਾਈ ਲੋਈ ਭਾਈ ਉਹਦੇ ਜਾਣ ਦੀ ਲੋੜ ਹੀ ਕੋਈ ਨਾ ਇੱਥੇ ਚਾੜ ਦਿੱਤਾ ਕਿ ਜਨਮ ਨਹੀਂ ਨਿਕਲਿਆ ਵਿੱਚੋਂ ਬਾਦੂ ਸੈਂਡ ਹੋ जन्म नाल देते हैं ਇਹਦੇ ਉੱਤੇ ਹੋਇਆ ਜੇ ਭਾਣ ਨੂੰ भाई ਇਹਦੀ ਸੂਈ ਵੀ ਬਹੁਤ ਹੈ ਬਈ ਜਿਹੜੀ ਆ ਵਿੱਚ ਦੋ ਮੂੰਹ ਬਣੇ ਨਾ ਸੂਈ ਕਰ ਦੋ ਬੰਦ